ਪਾਕਿਸਤਾਨ 'ਚ ਪੰਜਾਬੀ ਕਾਂਗਰਸਾਂ ਦੇ ਸਭ ਤੋਂ ਵੱਡੇ ਨੈਟਵਰਕ ਪੰਜਾਬੀ ਨੈਸ਼ਨਲਿਸਟ ਫੋਰਮ ਵੱਲੋਂ ਜੀ ਆਇਆਂ ਨੂੰ ਪੰਜਾਬੀ ਨੈਸ਼ਨਲਿਸਟ ਫੋਰਮ PNF ਦੇ ਮਜ਼ਾਮੀਨ ਪੜ੍ਹਨਾ ਕਿਉਂ ਜ਼ਰੂਰੀ ਹੈ? ਪੰਜਾਬੀ ਨੈਸ਼ਨਲਿਸਟ ਫੋਰਮ PNF ਆਲਾ ਇਖਲਾਕ, ਆਲਾ ਕਿਰਦਾਰ, ਆਲਾ ਤਾਲੀਮ ਯਾਫਤਾ, ਬਾਸ਼ੌਰ ਸਿਆਸੀ ਬਸੀਰਤ ਅਤੇ ਕਿਆਦਤ ਦੇ ਸਲਾਹੀਅਤ ਵਾਲੀ ਲੀਡਰਸ਼ਿਪ 'ਤੇ ਮੁਸ਼ਤਮਿਲ ਫੋਰਮ ਹੈ। ਪੰਜਾਬੀ ਨੈਸ਼ਨਲਿਸਟ ਫੋਰਮ PNF ਪੰਜਾਬੀ ਕੌਮ ਦੇ ਸਮਾਜੀ ਅਤੇ ਮੁਆਸ਼ੀ ਮਸਾਇਲ, ਜਦਕਿ ਪੰਜਾਬ ਦੇ ਇੰਤਜ਼ਾਮੀ ਅਤੇ ਇਕਤਸਾਦੀ ਮਾਮਲਾਤ ਦਾ ਮੁਕੱਦਮਾ ਇਲਮੀ ਅੰਦਾਜ਼ 'ਚ ਪੇਸ਼ ਕਰਨ ਦੇ ਲਈ ਇੱਕ ਦਾਨਿਸ਼ਵਰਾਨਾ ਫੋਰਮ ਹੈ। ਇਸ ਮਕਸਦ ਦੇ ਲਈ PNF ਪੰਜਾਬੀ ਕੌਮ ਪ੍ਰਸਤਾਂ 'ਚ ਸਿਆਸੀ ਬਸੀਰਤ ਦੇ ਨਾਲ ਕਾਇਦਾਨਾ ਸਲਾਹੀਅਤ ਪੈਦਾ ਕਰ ਰਿਹਾ ਹੈ। ਪੰਜਾਬੀ ਨੈਸ਼ਨਲਿਸਟ ਫੋਰਮ PNF 'ਚ ਸ਼ਾਮਿਲ ਹੋਣ ਦੇ ਖਵਾਹਿਸ਼ਮੰਦ ਪੰਜਾਬੀ MNAS ਅਤੇ MPS ਸਿਆਸਤਦਾਨਾਂ ਨੂੰ ਇੰਟਰਵਿਊ ਦੇਣ ਦੇ ਲਈ PNF ਦੇ ਮਜ਼ਾਮੀਨ ਪੜ੍ਹਨੇ ਚਾਹੀਦੇ ਨੇ। ਪੰਜਾਬੀ MNAS ਅਤੇ MPAS 'ਚ ਸਿਆਸਤਦਾਨ PNF ਦੇ ਮਜ਼ਾਮੀਨ ਪੜ੍ਹ ਕੇ ਜ਼ਹਿਨੀ ਤੌਰ 'ਤੇ ਪੰਜਾਬੀ ਕੌਮ ਪ੍ਰਸ ਬਣ ਜਾਣਗੇ। ਪੰਜਾਬੀ ਨੈਸ਼ਨਲਿਸਟ ਫੋਰਮ PNF 'ਚ ਸ਼ਾਮਿਲ ਹੋਣ ਦੇ ਖਵਾਹਿਸ਼ਮੰਦ ਮਿਲਟਰੀ ਸਰਵਿਸਿਜ਼, ਜੁਡੀਸ਼ੀਅਲ ਸਰਵਿਸਿਜ਼, ਸਿਵਲ ਸਰਵਿਸਿਜ਼ ਤੋਂ ਰਿਟਾਇਰਡ ਪੰਜਾਬੀਆਂ ਨੂੰ ਇੰਟਰਵਿਊ ਦੇਣ ਦੇ ਲਈ PNF ਦੇ ਮਜ਼ਾਮੀਨ ਪੜ੍ਹਨੇ ਚਾਹੀਦੇ ਨੇ। ਮਿਲਟਰੀ ਸਰਵਿਸਿਜ਼, ਜੁਡੀਸ਼ੀਅਲ ਸਰਵਿਸਿਜ਼, ਸਿਵਲ ਸਰਵਿਸਿਜ਼ ਦੇ ਰਿਟਾਇਰਡ ਪੰਜਾਬੀ PNF ਦੇ ਮਜ਼ਾਮੀਨ ਪੜ੍ਹ ਕੇ ਜ਼ਹਿਨੀ ਤੌਰ 'ਤੇ ਪੰਜਾਬੀ ਕੌਮ ਪ੍ਰਸ ਬਣ ਜਾਣਗੇ। ਪੰਜਾਬੀ ਨੈਸ਼ਨਲਿਸਟ ਫੋਰਮ PNF ਦੀ ਲੀਡਰਸ਼ਿਪ ਜਦ ਪੰਜਾਬੀ MNA ਅਤੇ MPA 'ਚ ਸਿਆਸਤਦਾਨਾਂ ਅਤੇ ਮਿਲਟਰੀ ਸਰਵਿਸਿਜ਼, ਜੁਡੀਸ਼ੀਅਲ ਸਰਵਿਸਿਜ਼ ਅਤੇ ਸਿਵਲ ਸਰਵਿਸਿਜ਼ ਤੋਂ ਰਿਟਾਇਰਡ ਪੰਜਾਬੀਆਂ ਦੇ ਨਾਲ ਬਰਾਹ ਰਾਸਤ ਤਬਾਦਲਾ ਖਿਆਲ ਕਰਨਾ ਸ਼ੁਰੂ ਕਰੇਗੀ ਅਤੇ ਫਿਰ ਪੰਜਾਬੀ MNA ਅਤੇ MPA 'ਚ ਸਿਆਸਤਦਾਨ ਅਤੇ ਮਿਲਟਰੀ ਸਰਵਿਸਿਜ਼, ਜੁਡੀਸ਼ੀਅਲ ਸਰਵਿਸਿਜ਼ ਅਤੇ ਸਿਵਲ ਸਰਵਿਸਿਜ਼ ਤੋਂ ਰਿਟਾਇਰਡ ਪੰਜਾਬੀ ਇਲਮੀ ਤੌਰ 'ਤੇ ਪੰਜਾਬੀ ਕੌਮ ਪ੍ਰਸ ਬਣ ਜਾਣਗੇ। ਪੰਜਾਬੀ ਨੈਸ਼ਨਲਿਸਟ ਫੋਰਮ PNF ਦੀ ਤਨਜ਼ੀਮ ਸਾਜ਼ੀ ਮਿਲਟਰੀ ਸਰਵਿਸਿਜ਼ ਤੋਂ ਰਿਟਾਇਰਡ ਪੰਜਾਬੀ ਅਫਸਰ PNF ਦੇ ਕੰਸਲਟੈਂਟ ਡਿਫੈਂਸ ਅਫੇਅਰਸ ਬਣਾਏ ਜਾਣਗੇ। ਸਿਵਲ ਸਰਵਿਸਿਜ਼ ਤੋਂ ਰਿਟਾਇਰਡ ਪੰਜਾਬੀ ਅਫਸਰ PNF ਦੇ ਕੰਸਲਟੈਂਟ ਸਿਵਲ ਸਰਵਿਸਿਜ਼ ਅਫੇਅਰਸ ਬਣਾਏ ਜਾਣਗੇ। ਜੁਡੀਸ਼ਰੀ ਤੋਂ ਰਿਟਾਇਰਡ ਪੰਜਾਬੀ ਜੱਜ PNF ਦੇ ਕੰਸਲਟੈਂਟ ਲੀਗਲ ਅਫੇਅਰਸ ਬਣਾਏ ਜਾਣਗੇ। ਮੀਡੀਆ ਦੇ ਪੰਜਾਬੀ ਸਹਾਫ਼ੀ PNF ਦੇ ਕੰਸਲਟੈਂਟ ਮੀਡੀਆ ਅਫੇਅਰਸ ਬਣਾਏ ਜਾਣਗੇ। ਯੂਨੀਵਰਸਿਟੀਆਂ ਤੋਂ ਰਿਟਾਇਰਡ ਪੰਜਾਬੀ ਪ੍ਰੋਫੈਸਰ ਅਤੇ ਕਾਲਜਾਂ ਦੇ ਰਿਟਾਇਰਡ ਪੰਜਾਬੀ ਲੈਕਚਰਾਰ PNF ਦੇ ਕੰਸਲਟੈਂਟ ਐਜੂਕੇਸ਼ਨ ਅਫੇਅਰਸ ਬਣਾਏ ਜਾਣਗੇ। ਪੰਜਾਬੀ ਅਦਬੀ ਅਤੇ ਸ਼ਾਇਰਾਂ 'ਚੋਂ ਕੰਸਲਟੈਂਟ ਕਲਚਰਲ ਅਫੇਅਰਸ ਬਣਾਏ ਜਾਣਗੇ। ਪੰਜਾਬੀ ਖਿਲਾੜੀਆਂ 'ਚ ਕੰਸਲਟੈਂਟ ਸਪੋਰਟ ਅਫੇਅਰਸ ਬਣਾਏ ਜਾਣਗੇ। ਪੰਜਾਬੀ ਸਨਅਤਕਾਰਾਂ 'ਚੋਂ ਕੰਸਲਟੈਂਟ ਇਕੋਨਮਿਕ ਅਫੇਅਰਸ ਬਣਾਏ ਜਾਣਗੇ। ਪੰਜਾਬੀ ਤਾਜਰਾਂ 'ਚੋਂ ਪੰਜਾਬੀ ਫਾਈਨੈਂਸ਼ੀਅਲ ਅਫੇਅਰਸ ਬਣਾਏ ਜਾਣਗੇ।